ਮੂਸੇ ਵਾਲਾ ਜਿਹੜਾ ਹੈਗਾ ਨਾ ਜੀ, ਉਹ ਇੱਕ ਬਾਕੀ ਸਾਰੇ ਲੋਕਾਂ ਨੂੰ ਦਿਖਾਈ ਦਿੰਦਾ। ਇਸ ਤਰ੍ਹਾਂ ਦੇ ਰੋਂਦੇ ਪਿੰਡ ਦੇ ਲੋਕ ਪੰਜਾਬ ਦੇ ਵਿੱਚ ਹਰ ਪਿੰਡ 'ਚ ਮਿਲ ਜਾਣਗੇ, ਗਲੀ ਮੁਹੱਲੇ 'ਚ ਮਿਲ ਜਾਣਗੇ। ਇਹ ਸਰਕਾਰ ਦੇ ਆਉਣ ਤੋਂ ਬਾਅਦ, ਪਹਿਲੀਆਂ ਪਿਛਲੀਆਂ ਸਰਕਾਰਾਂ ਵੀ ਗੈਂਗਸਟਰ ਤਾਂ ਪੈਦਾ ਕੀਤੇ ਨੇ। ਲਾਰੈਂਸ ਬਿਸ਼ਨੋਈ ਕਿਹਨੇ ਪੈਦਾ ਕੀਤਾ? ਮੈਂ ਨਾਂ ਲੈਣ ਲੱਗਾ ਤਾਂ ਅਕਾਲੀ ਦਲ ਨੇ ਪੈਦਾ ਕੀਤਾ। ਅਕਾਲੀ ਦਲ ਦੇ ਲੋਕ ਸੀ, ਵਿੱਕੀ ਮਿੱਡੂ ਖੇੜਾ ਕੌਣ ਸੀ? ਅਤੇ ਜੇ ਇਹਨਾਂ ਨੇ ਸਹੀ ਬੰਦੇ ਪਕੜਨੇ ਹੋਣ, ਇਹ ਜਿਹੜਾ ਗੈਂਗਸਟਰ ਔਰ ਟੈਰਰਿਸਟ, ਇਹ ਨਾਰਕੋ ਟੈਰਰਿਜ਼ਮ ਚੱਲ ਰਿਹਾ ਪੰਜਾਬ 'ਚ, ਔਰ ਪੋਲੀਟੀਸ਼ਨ ਜਿਹੜੀ ਪਾਰਟੀ ਇਨ ਪਾਵਰ ਆ, ਇਹ ਨਸ਼ੇ ਵਿਕਾਉਣ ਦਾ ਕੰਮ ਇਹਨਾਂ ਦਾ ਨੈਕਸਸ ਕਰਦਾ। ਜਦੋਂ ਤੱਕ ਇਹ ਨੈਕਸਸ ਨਹੀਂ ਟੁੱਟੇਗਾ, ਉਦੋਂ ਤੱਕ ਨਸ਼ੇ ਵਿਕਣੇ ਬੰਦ ਨਹੀਂ ਹੋਣੇ, ਜੇਲ੍ਹਾਂ 'ਚੋਂ ਕ੍ਰਾਈਮ ਬੰਦ ਨਹੀਂ ਹੋਣਾ। ਮੈਂ ਇਹ ਦਾਅਵੇ ਨਾਲ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਤੋੜੂਗੀ ਜੇ ਪੰਜਾਬ ਦੇ ਲੋਕ ਚਾਹੁੰਦੇ ਆ, ਇਹ ਨੈਕਸਸ ਤੋੜ ਦੇਵਾਂਗੇ ਅਸੀਂ। ਭਾਈ ਵਾਲੀ ਯਾਰ, ਪੰਜ ਉਹ ਸੁਣ ਭਰਾ ਸੁਣ, ਪੰਜਵੇਂ ਹਿੱਸੇ ਦੀ ਭਾਈ ਵਾਲੀ ਕਾਹਦੀ ਹੁੰਦੀ ਹੈ? ਅਸੀਂ ਤਾਂ ਸੀਰੀ ਰਲੇ ਹੋਏ ਸੀ ਉਹਨਾਂ ਨਾਲ, ਅਸੀਂ ਸਰਕਾਰ 'ਚ ਬੈਠ ਕੇ ਵੀ ਜੁੱਤੀਆਂ ਖਾਂਦੇ ਸੀ, ਸਾਡੇ ਮਿਨਿਸਟਰ ਵੀ ਖਾਂਦੇ ਸੀ, ਸਾਡੀ ਕੋਈ ਗੱਲ ਚੱਲਦੀ ਸੀ ਉਹਦੇ 'ਚ? ਇਸ ਕਰਕੇ ਅਸੀਂ ਹੁਣ ਆਪਣੇ ਬਲ 'ਤੇ ਖੜੇ ਹੋਣਾ, ਸਾਡਾ ਕਾਰਿਆਕਰਤਾ ਅਸੀਂ ਖੜਾ ਕਰਨਾ, ਹਰ ਗਲੀ ਮੁਹੱਲੇ 'ਚ ਕਰਨਾ, ਔਰ ਉਹਨਾਂ ਨੇ ਲੜਾਈ ਲੜਨੀ ਹੈ, ਸੰਘਰਸ਼ ਕਰਨਾ। ਇੱਕ ਚੀਜ਼ ਮੈਂ ਅੱਜ ਤੁਹਾਨੂੰ ਹੋਰ ਤੁਹਾਡੇ ਮਾਧਿਅਮ ਨਾਲ ਕਹਿ ਦਿੰਦਾ, ਨੇਤਾ ਕਿਸੇ ਨੂੰ ਨਾ ਕੋਈ ਪਾਰਟੀ ਬਣਾਉਂਦੀ ਆ, ਨਾ ਕੋਈ ਵਿਅਕਤੀ ਬਣਾਉਂਦਾ। ਸੜਕਾਂ 'ਤੇ ਜਾ ਕੇ ਸੰਘਰਸ਼ ਕਰਕੇ ਲੋਕਾਂ ਦੀ ਗੱਲ ਕਰਦਾ ਹੋਇਆ, ਲੋਕਾਂ ਦੇ ਨਾਲ ਆਪਣਾ ਜੁੜਾਓ ਕਰਦਾ ਹੋਇਆ, ਫਿਰ ਨੇਤਾ ਬਣਦਾ। ਇੱਦਾਂ ਨੇਤਾ ਨਹੀਂ ਬਣਦੇ। ਸਾਡੀ ਪਾਰਟੀ 'ਚ ਇਸੇ ਤਰ੍ਹਾਂ ਦੇ ਨੇਤਾ ਅਸੀਂ ਬਣਾਉਣੇ ਆ, ਔਰ ਪੰਜਾਬ 'ਚ ਬਣਨਗੇ, ਹਰ ਸ਼ਹਿਰ 'ਚ ਹਰ ਗਲੀ 'ਚ ਬਣਨਗੇ, ਇਹ ਮੈਂ ਦਾਅਵੇ ਨਾਲ ਅੱਜ ਕਹਿੰਦਾ। ਔਰ ਸਾਹਿਬ, ਤੁਸੀਂ ਕਿਹਾ ਗਿਆ ਵੀ ਕੇਂਦਰ ਸਰਕਾਰ ਦੇ ਫੰਡਾਂ ਦੀ ਜਿਹੜੀ ਪੰਜਾਬ ਸਰਕਾਰ ਨੇ ਉਹ ਸਹੀ ਵਰਤੋਂ ਨਹੀਂ ਕਰ ਰਹੀ। ਅੱਜ ਮੁੱਖ ਮੰਤਰੀ ਦਾ ਬਿਆਨ ਆਇਆ ਕਿ ਉਹ ਅੱਜ ਬੰਗਾਲ ਜਾ ਰਹੇ ਨੇ, ਫਿਰ ਮਹਾਰਾਸ਼ਟਰ ਦੇ ਵਿੱਚ, ਕਿਉਂਕਿ ਕੇਂਦਰ ਸਰਕਾਰ ਸੂਬਿਆਂ ਦੇ ਨਾਲ ਵਿਤਕਰਾ ਕਰ ਰਹੀ ਹੈ, ਲੋਕਤੰਤਰ ਦਾ ਘਾਟ ਕਰ ਰਹੀ ਹੈ। ਦੇਖੋ, ਪੰਜਾਬ ਦੇ ਮੁੱਖ ਮੰਤਰੀ ਦਾ ਸੁਭਾਨ ਅੱਲਾ ਨੇ, ਉਹ ਤਾਂ ਉੱਥੇ ਅਜੇ ਜਿਹੜਾ ਲਾਫਟਰ ਸੀ ਨਾ, ਉਹਦੇ 'ਚ ਹੀ ਤੁਰੇ ਫਿਰਦੇ ਆ, ਅਤੇ ਉਸ 'ਚੋਂ ਬਾਹਰ ਆਉਣਾ ਚਾਹੀਦਾ ਉਹਨਾਂ ਨੂੰ। ਇਹ ਸਰਕਾਰ ਚਲਾਉਣ 'ਚ ਕੇਜਰੀਵਾਲ ਔਰ ਰਾਘਵ ਚੱਡਾ ਨੇ, ਰਾਘਵ ਚੱਡਾ ਦਾ ਤੁਸੀਂ ਕਰਤੂਤ ਦੇਖ ਲਈ ਕਿ ਸਾਡੇ ਜਥੇਦਾਰ ਦਾ ਵੀ ਮੂੰਹ ਕਾਲਾ ਕਰਾਤਾ ਉਹਨਾਂ ਨੇ ਬੁਲਾ ਕੇ, ਅਤੇ ਕਿਸ ਤਰ੍ਹਾਂ ਇੱਕ ਦੂਜੇ ਦੀਆਂ ਪੱਪੀਆਂ ਲੈਂਦੇ ਸੀ। ਉਹ ਕੰਜਰਾਂ ਵਾਲਾ ਕੰਮ ਸੀ, ਉਹ ਕੋਈ ਲੀਡਰਾਂ ਵਾਲਾ ਕੰਮ ਥੋੜ੍ਹਾ ਹੈਗਾ। ਇਸ ਕਰਕੇ ਉਹਨਾਂ ਤੋਂ ਪਰਮਾਤਮਾ ਬਚਾਵੇ, ਅਤੇ ਉਹਨਾਂ ਦੀ ਸਰਕਾਰ ਤੋਂ ਵੀ ਬਚਾਵੇ, ਨਾ ਉਹ ਅੱਛਾ ਪ੍ਰਸ਼ਾਸਨ ਦੇ ਸਕਦੇ ਆ। ਔਰ ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬ ਗਏ, ਉਹਨਾਂ ਨੂੰ ਉੱਥੇ ਨਹੀਂ ਜਾਣਾ ਚਾਹੀਦਾ ਸੀ, ਇਹੋ ਜਿਹੀ ਜਗ੍ਹਾ 'ਤੇ ਕੀ ਜਾਣਾ? ਉਹ ਤਾਂ ਫੈਸ਼ਨ ਸ਼ੋਅ 'ਚ ਵੀ ਜਾਂਦਾ ਰਾਘਵ ਚੱਡਾ, ਤਾਂ ਇਹ ਲੀਡਰਾਂ ਦੇ ਕੰਮ ਹੁੰਦੇ ਆ, ਲੀਡਰ ਇਹ ਕੰਮ ਕਰਦੇ ਆ। ਪੰਜਾਬ ਭੁੱਖਾ ਮਰ ਰਿਹਾ, ਤੁਸੀਂ ਉੱਥੇ ਭਾਂਤ ਭਾਂਤ ਦੇ ਕੱਪੜੇ ਪਾ ਕੇ ਫੈਸ਼ਨ ਸ਼ੋਅ ਕਰਦੇ, ਮਜ਼ਾਕ ਕਰਦੇ ਹੋ, ਇਹ ਲੋਕ। ਹਾਂ, ਕਪੂਰਥਲਾ ਹਾਊਸ ਜਿਹੜਾ, ਉਹਦੀ ਸ਼ਾਦੀ ਹੋਈ ਆ, ਉਹਦੇ 'ਚ ਪੰਜਾਬ ਦੀ ਕਿੰਨੀ ਨਫ਼ਰੀ ਗਈ ਆ, ਕਿੰਨੀ ਪੁਲਿਸ ਗਈ ਆ, ਕਿੰਨਾ ਪ੍ਰਸ਼ਾਸਨ ਗਿਆ, ਇਹ ਕੀ ਹੋਇਆ? ਇਸ ਕਰਕੇ ਇਹ ਸਾਰੇ ਦੀ ਜਾਂਚ ਹੋਊਗੀ, ਜਦੋਂ ਸਾਡੀ ਸਰਕਾਰ ਆਊਗੀ ਉਦੋਂ ਇਸ ਮੁੱਖ ਮੰਤਰੀ ਨੂੰ ਵੀ ਜਵਾਬ ਦੇਣਾ ਪਏਗਾ, ਇਸ ਸਰਕਾਰ ਨੂੰ ਵੀ ਜਵਾਬ ਦੇਣਾ ਪਏਗਾ, ਔਰ ਕੇਜਰੀਵਾਲ ਨੂੰ ਤਾਂ ਹੁਣ ਜਲਦੀ ਜਵਾਬ ਦੇਣਾ ਪੈ ਜਾਣਾ, ਜਿੰਨੀ ਕਰਪਸ਼ਨ ਕਰ ਰਿਹਾ, ਜੇਲ੍ਹ ਜਾਏਗਾ, ਇਹ ਵੀ ਪੱਕੀ ਗੱਲ ਹੈ। ਸ਼ਰਾਬ ਨੀਤੀ ਨੂੰ ਲੈ ਕੇ ਤੁਸੀਂ ਕੇਜਰੀਵਾਲ ਦੀ ਗੱਲ ਕੀਤੀ, ਪਹਿਲਾਂ ਸਾਬਕਾ ਮੁੱਖ ਮੰਤਰੀ ਅੰਦਰ ਹੈ, ਉਹੀ ਨੀਤੀ ਪੰਜਾਬ 'ਚ ਲਾਗੂ ਹੋਈ ਹੈ, ਪੰਜਾਬ 'ਚ ਕਿਉਂ ਨਹੀਂ ਇਹਦੇ ਕਾਰਵਾਈ ਕਰ ਰਿਹਾ? ਸਭ ਜਗ੍ਹਾ ਕਾਰਵਾਈ ਹੋਏਗੀ, ਇੰਤਜ਼ਾਰ ਕਰੋ, ਇੰਨੀ ਜਲਦੀ ਸਾਰਾ ਕੁਛ ਨਹੀਂ ਹੁੰਦਾ, ਅਤੇ ਜੇ ਸਾਰਾ ਕੁਛ ਬਹੁਤ ਜਲਦੀ ਕਹਿੰਦੀ, ਕਾਨੂੰਨ ਸੰਮਤ ਕੰਮ ਆ, ਇੱਕ ਮਿੰਟ ਹੋ ਗਿਆ ਯਾਰ, ਇੱਦਾਂ ਨਾ ਕਰੇਗਾ। ਕਾਨੂੰਨ ਸੰਮਤ ਜਿਹੜੀ ਗੱਲ ਹੋਏਗੀ, ਉਹੀ ਭਾਰਤ ਸਰਕਾਰ ਕਰਦੀ ਆ, ਉਹੀ ਭਾਰਤੀ ਜਨਤਾ ਪਾਰਟੀ ਕਰਦੀ ਆ। ਅਸੀਂ ਕਾਨੂੰਨ ਦੇ ਦਾਇਰੇ ਤੋਂ ਬਾਹਰ ਜਾ ਕੇ, ਸੰਵਿਧਾਨ ਤੋਂ ਬਾਹਰ ਜਾ ਕੇ ਅਸੀਂ ਕੋਈ ਗੱਲ ਨਹੀਂ ਕਰਨ ਵਾਲੇ, ਔਰ ਨਾ ਕਿਸੇ ਨਾਲ ਜਾਤੀ ਕਰਨ ਵਾਲੇ ਹਾਂ, ਕਿਉਂਕਿ ਸਾਰਿਆਂ ਮੀਡੀਆ ਦੇਖ ਰਿਹਾ, ਪੂਰੀ ਦੁਨੀਆ ਦੇਖ ਰਹੀ ਹੈ। ਇਸ ਲਈ ਮੋਦੀ ਜੀ ਉਹੀ ਕੰਮ ਕਰਦੇ ਆ, ਅੱਜ ਦੁਨੀਆ ਦੇ ਸਭ ਤੋਂ ਬੜੇ ਲੀਡਰ ਸਾਡੇ ਕੋਲ ਆ। ਇਸ ਲਈ ਜਦੋਂ ਕਿਸੇ ਪਾਰਟੀ ਨੇ ਕਿਤੇ ਸਥਾਪਿਤ ਹੋਣਾ, ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਆ, ਸਾਡੇ ਕੋਲ ਦੁਨੀਆ ਦਾ ਸਭ ਤੋਂ ਤਾਕਤਵਰ ਲੀਡਰ ਆ। ਜੇ ਅਸੀਂ ਫਿਰ ਵੀ ਪੰਜਾਬ 'ਚ ਆਪਣੇ ਆਪ ਨੂੰ ਸਥਾਪਿਤ ਨਹੀਂ ਕਰ ਸਕਦੇ, ਤਾਂ ਮੈਂ ਸਮਝਦਾ ਉਹ ਪੰਜਾਬ ਦੇ ਲੋਕ ਲੀਡਰਾਂ ਦੀ, ਪੰਜਾਬ ਦੇ ਵਰਕਰਾਂ ਦੀ ਕਮਜ਼ੋਰੀ ਹੋਏਗੀ, ਸਾਡੀ ਪਾਰਟੀ ਦੀ ਕਮਜ਼ੋਰੀ ਨਹੀਂ ਹੈ, ਅਸੀਂ ਉਹ ਸਥਾਪਿਤ ਕਰਨਾ ਇਹ ਤਹੀਆ ਕਰਦੇ ਹਾਂ। ਜਿਹੜੇ ਬਸ ਸੱਤ ਦੀ ਗੱਲ ਕੀਤੀ ਹੈ ਵੀ ਸੱਤਾਂ ਤੋਂ ਚੱਲੇ ਆ, ਕਿਸਾਨਾਂ ਦਾ ਤੇ ਭਾਜਪਾ ਦਾ ਕਾਫੀ ਫਰਕ ਪਿਆ, ਉਹਨਾਂ ਦਾ ਕੋਈ ਪਲਾਨ ਤਿਆਰ ਕੀਤਾ ਵੀ ਉਹ ਕਿਸਾਨਾਂ ਕਿਸਾਨਾਂ ਨਾਲ ਸਾਡਾ ਕੋਈ ਝਗੜਾ ਨਹੀਂ, ਸਾਡਾ ਝਗੜਾ ਕਿਸਾਨ ਜਥੇਬੰਦੀਆਂ ਨਾਲ ਸੀ। ਜਥੇਬੰਦੀਆਂ ਜਿਹੜੀਆਂ ਸੀ, ਉਹ ਸਿਆਸਤ ਤੋਂ ਪ੍ਰੇਰਿਤ ਸੀ, ਅੱਜ ਵੀ ਹੈਗੀਆਂ ਨੇ। ਅੱਜ ਹੁਣ ਮਾਨ ਸਾਹਿਬ ਨਾਲ ਕਿਉਂ ਪੈ ਗਿਆ ਸੀਐਮ ਨਾਲ ਝਗੜਾ? ਉਹ ਕਹਿੰਦਾ ਕਿ ਜਗ੍ਹਾ ਦੇਖਦੇ ਆ, ਮੁੱਦੇ ਨਹੀਂ ਦੇਖਦੇ, ਕੁਛ ਨਹੀਂ ਦੇਖਦੇ, ਆਪਣਾ ਧਰਨਾ ਲਾਉਣਾ ਹੁੰਦਾ। ਇਸ ਕਰਕੇ ਉਹ ਕਿਸਾਨ ਨਹੀਂ ਇੱਦਾਂ ਦੇ ਕੰਮ ਕਰਦਾ ਕਦੇ ਵੀ, ਇਹ ਤਾਂ ਜਥੇਬੰਦੀਆਂ ਕਰਦੀਆਂ ਸੀ। ਇਸ ਕਰਕੇ ਸਾਨੂੰ ਕੋਈ ਦਿੱਕਤ ਨਹੀਂ, ਕਿਤੇ ਸਭ ਜਗ੍ਹਾ ਸਾਡੇ ਵਰਕਰ ਜਾਂਦੇ ਆ, ਸਭ ਜਗ੍ਹਾ ਬੈਠੇ ਆ, ਔਰ ਅਸੀਂ ਸੰਘਰਸ਼ ਕਰਨ ਵਾਲੇ ਲੋਕ ਹਾਂ,
साढ़े तो वर्करा के नॉर्थ ईस्ट गोलियां मारते रहे, केरला च मारते रहे, हत्यावं हुई ने, उसके बावजूद भी साड़ी असी पार्टी खड़ी की।